उसके पहले हो गए तैकू शर्म नहीं आंदी नजिस जगाते मैं कु कुर्सियां देना है कईया इत्था कई घंटे किड़ा सौखा आखे मौला दी कसम बड़ा सौखा पड़े इत्था कई घंटे पाबंद थी के मेरिया फुफिया खड़िया मैनू घोड़िया ना बजेंदे रे मेरिया तलिया जख्मी सौ वारी थोड़ा दो में बैठो यार पता नहीं जिंदगी कितनी है एक दुआ मेरे आस्ते मंगना अगर थोड़े दिल च कितने कोई मेरी इज्जत की हुई है कोई ऐसी गल चंगी लगी हो एक दुआ करना मैं जिस वेले मौत आवे ना हुसैन दी बतूत दे मसाइब पढ़ने बाबा जी गल महसूस करन दे नाल ना मैं मसाइब किसे वास्ते नहीं पढ़ता मैं अपनी जात वास्ते पढ़ता पर्दे च बैठी ने साडियां बेटियां ने ए, मेरे भाई मालिक औलाद की खुशियां नसीब करे कमर भी भाई आगा जी मालिक हीरा मादमी पुत्र दे एक करी सिर्फ जेन सोचना एक जेन साड़ी गैरत है कि असी अपनी बेटियां खुद पर्दे से बिठा जाए है जे साड़ी चो कोई प्यू बैठा है कोई भिरा बैठा है कोई पुत्र बैठा है जाकरी मनसब बाप का होंदा है जरा अपने मनसब के नाल वफा नहीं कर सकता ना उस हरामजादे के नुतफे च फर्क होंगे वो वड्डी है छोटी है जो भी है मेरी धी है बैठी है परदे च इस वास्ते ने कि साड़ी गैरत का तकाजा असी बेटी नूं परदे च बिठाया समझ जाओ तो जुमला तुहाडी नज़र ओ करना गैरत का पता परदे तो चलता है जरा जितना वड्डा शबाजी परदेदार होवे ना कुर्बान जावा तुहाडे उतना वड्डा इज्जतदार हुंदा है पता नहीं कई बंदे नहीं समझ सकते एक करी सिलसेन ने सोचना जिस घर विच पुत्र पर्दियां च पलदे होवन एक करी सोचो धीयां कितनियां पर्देदार हो सकदियां जिहड़े पुत्र नूं पर्दे च पाल कई बंदे बाबा जी मजलिस च रो नहीं सकते झिक्का मूंह करके बह जांदे अपने ईमान नाल रोना ना आवे कोई गल नहीं एक बार मेरे पास देख के दसना जिस मां का जवान पुत्र मर जाए वह मुंह लुका के नहीं रोंदी ना मैं नहीं आखांगा तुसी आए आखो या मातम करो या नहीं रोना आ रहा रोनी शक्ल बनाओ तुसी आ गए हो तुहाडा ही बड़ा वड्डा एहसान इंतहाई वाजिब एहतराम मेरे बड़े भाई मौला दे हकीकी वकील वकील विलायत अली किबला इंतहाई इंतहाई इज्जतदार मुर्ज़ा मेहदी साहब मौला पाक औलाद की खुशियां नसीब करे इजाजत है बस मैं तुहाडे इंतजार च किबला मैं बस मसाइब की दो गल्लां अगर दिल दुखे ते पुत्र समझ के माफ कर पता नहीं मेरी हो सकता मैं अपनी आखिरी मजलिस पढ़ना होवां फिर मैं तुहाडी ज़ियारत नसीब ना होवे हो सकता जरा नहीं रो रहे बाबा जी उहदी भी किसी की आखिरी होवे जेरे हाए कह के रो रहे उन्होंने तुहाडे वास्ते जुमला पढ़ा एक पुत्र जे ना जिस मैं इन डांटा झिड़क देवा ना तो सही कोई मजमे च ही मैनू कह देगा कामरान शर्म कर तेरी एडी जोर नाल डांटन नाल बच्चा डर गया किसी दे पुत्र नूं कोई मारे तो बंदा नस्लां मुकान तक चला जांदा जे भरे बाजार च किसी दी धी नूं कोई मारे तो शिवाजी मुझे मैं
ਤੁਹਾਡੇ ਵਾਸਤੇ ਦੁਆ ਕਰਾਂਗਾ ਜਿੰਨੇ ਮਾਤੀ ਬੈਠੋ ਮਾਲਿਕ ਤੁਹਾਨੂੰ ਮੁਸਾਫਰ ਸ਼ਾਮ ਇਤਕੀ ਸਜਦਾ ਨਸੀਬ ਕਰੇ ਜਿਹੜੇ ਨਹੀਂ ਰੋ ਸਕੇ ਨਾ ਮਾਲਿਕ ਤੁਹਾਨੂੰ ਇੱਕ ਵਾਰੀ ਬੀਬੀ ਮੁਸਾਫਰ ਸ਼ਾਮ ਲੈ ਕੇ ਜਾਏ ਆਗਾ ਜੀ ਇਹ ਝੋਲੀ ਜਾ ਕੇ ਕੈਸਰ ਬਾਣੀ ਸਾਹਿਬ ਮਾਲਿਕ ਬੀਬੀ ਦੇ ਵਖਤਾਂ ਨਾਲ ਆਪਣੇ ਪੁੱਤਰ ਨੂੰ ਦੇਖੋ ਇਹ ਤੁਹਾਡੇ ਵਾਸਤੇ ਦੁਆ ਮੰਗ ਰਿਹਾ ਮਾਲਿਕ ਤੁਹਾਨੂੰ ਇੱਕ ਵਾਰੀ ਨਾ ਦੀਦ ਨਾਲ ਸ਼ਾਮ ਲੈ ਕੇ ਜਾਏ ਜਿਹਦੇ ਕੋਲੋਂ ਦੀ ਨਹੀਂ ਨਾ ਉਹ ਦੀ ਮੰਗੇ ਬਿਟਿਸ਼ ਜੁਮਲਾ ਪੜ੍ਹਿਆ ਮਹਿਸੂਸ ਕਰਨ ਦੀ ਨਾ ਦੀ ਮੰਗੇ 18 ਸਾਲ ਤੱਕ ਨਾ ਉਸ ਦੀ ਨੂੰ ਇਸ ਤਰ੍ਹਾਂ ਬੁਰਕਿਆਂ 'ਚ ਪਾਲੇ ਕਿ ਸੱਕਾ ਭਿਰਾ ਵੀ ਆਵੇ ਨਾ ਅਤੇ ਉਹਦੀ ਭੈਣ ਉਹਦੇ ਸਾਹਮਣੇ ਮੂੰਹ ਲੁਕਾਵੇ ਇਤਨੀ ਪਰਦੇ ਦੀ ਉਹਨੂੰ ਆਦਤ ਹੋਵੇ 18 ਸਾਲ ਤੱਕ ਨਾ ਇੱਕ ਮਿਹਨਤ ਕਰਾਂ ਨਾ ਆਪਣੇ ਵਾਸਤੇ ਇਸ ਤਰ੍ਹਾਂ ਉਹਨੂੰ ਪ੍ਰਵਾਨ ਚ ਜਦੋਂ 18 ਸਾਲ ਦੀ ਹੋ ਜਾਏ ਨਾ ਅਤੇ ਮਾਲਿਕ ਤੁਹਾਨੂੰ ਉਹਦੇ ਨਾਲ ਸ਼ਾਮ ਲੈ ਜਾਏ ਜਿਸ ਵੇਲੇ ਸ਼ਾਮ ਦੇ ਬਾਜ਼ਾਰ 'ਚ ਧੀ ਦੇ ਨਾਲ ਪਿਓ ਪਹਿਲਾ ਕਦਮ ਰੱਖੇ ਨਾ ਅਤੇ ਪਿਓ ਧੀ ਨੂੰ ਆਖੇ ਬੇਟਾ ਸਿਰ ਤੋਂ ਚਾਦਰ ਲਾ ਇੱਥੇ ਚਾਦਰ ਦੀ ਲੋੜ ਨਹੀਂ ਮੁੜ ਜੇ 18 ਸਾਲ ਲਗਾਤਾਰ ਪਰਦਾ ਕਰਨ ਵਾਲੀ ਹੱਥ ਜੋੜ ਕੇ ਆਖੀ ਬਾਬਾ ਮੈਂ ਮਰ ਸਕਦੀ ਹਾਂ ਚਾਦਰ ਨਹੀਂ ਲਾ ਸਕਦੀ ਅੱਜ ਵੀ ਨਹੀਂ ਤੁਹਾਨੂੰ ਸਮਝ ਆਈ ਜਿਹੜੀ ਪਿਓ ਦੇ ਸਾਹਮਣੇ ਆਵਣ ਤੋਂ ਸ਼ਰਮਾਉਂਦੀ ਆਈ ਇੱਕ ਗੱਲ ਹੋਰ ਸੁਣ ਬਸ ਇਸ ਉੱਤੇ ਦੁਆ ਲਾਉਣ ਕਿ ਬਲਾ ਕਰੇ ਮੈਂ ਪੜ੍ਹਦਾ ਜ਼ਿਆਦਾ ਸ਼ਾਇਦ ਥੋੜ੍ਹਾ ਹੀ ਪੜ੍ਹਾਂ ਮੈਂ ਸਾਹਿਬ ਮੈਂ ਸਿਰਫ ਉਦੋਂ ਪੜ੍ਹਦਾ ਜਦੋਂ ਮੈਨੂੰ ਖੁਦ ਗਿਰੀਆ ਹੋਵੇ ਕੋਈ ਬੰਦਾ ਨਾ ਰੋਵੇ ਮੈਂ ਤੇ ਰੋਵਾਂ ਕਮ ਮੈਂ ਉਹ ਜ਼ਿੰਦਾਨ ਦੇਖ ਕੇ ਆਇਆ ਕਈ ਬੰਦੇ ਇਤਰਾਜ਼ ਕਰ ਦਿੰਦੇ ਨੇ ਇਤਰਾਜ਼ ਨਾ ਕਰਿਆ ਕਰੋ ਕੋਈ ਕਾਇਨਾਤ 'ਚ ਐਸਾ ਜ਼ੁਲਮ ਨਹੀਂ ਮੇਰਾ ਮੁਹੰਮਦ ਵਾਲੇ ਮੁਹੰਮਦ ਨਹੀਂ ਹੋ ਜੁਮਲਾ ਦੇਣ 'ਚ ਆ ਗਿਆ ਤੁਹਾਨੂੰ ਦੱਸਾਂ ਮੁਹੰਮਦ ਦੇ ਪੁੱਤਰਾਂ ਨੂੰ ਖੁੱਲ੍ਹੇ ਹੱਥਾਂ ਨਾਲ ਮਾਰਿਆ ਔਰ ਮੁਹੰਮਦ ਦੀਆਂ ਧੀਆਂ ਨੂੰ ਹੱਥ ਬੰਨ ਕੇ ਮਾਰਿਆ ਸ਼ਾਮ ਦੇ ਜ਼ਿੰਦਾਨ 'ਚ ਜ਼ਮੀਨ 'ਤੇ ਬਹਿ ਕੇ ਇਵੇਂ ਰਸ਼ੀਦਾਂ ਪਈ ਖਿੱਚਦੀ ਆਈ ਜਾਂ ਰਾਤ ਰੋਣ ਵਾਲੀ ਦੀ ਨਜ਼ਰ ਪਈ ਬੈਂਡ ਦੇ ਕੋਲ ਆ ਕੇ ਮਸੂਮਾਂ ਕਿਹੋ ਜਿਹੇ ਰਸਮਾਂ ਪਈ ਕਰੀ ਲਈਏ ਮੌਕਾ ਮਿਲਿਆ ਗੱਲ ਕਰਨ ਦਾ ਅਤੇ ਵਿਰਾਹ ਦੇ ਪਾਸ ਦੇਖਦੀ ਸਜਾਦ ਪੂਰੇ ਸਫ਼ਰ 'ਚ ਕਰਬਲਾ ਤੋਂ ਸ਼ਾਮ ਤੱਕ ਕਿਤਨੇ ਬਾਜ਼ਾਰਾਂ 'ਚ ਗਏ ਹਾਂ ਕਿਤਨੇ ਦਰਬਾਰਾਂ 'ਚ ਗਏ ਹਾਂ ਸਜਾਦ ਮੁਸਲਮਾਨਾਂ ਤੈਨੂੰ ਪੱਥਰ ਮਾਰੇ ਮੈਂ ਤੇਰੇ ਨਾਲ ਰਹੀ ਹਾਂ ਸਜਾਦ ਨੇ ਤੇਰੇ 'ਤੇ ਗਰਮ ਪਾਣੀ ਸੁੱਟਿਆ ਮੈਂ ਤੇਰੇ ਨਾਲ ਰਹੀ ਹਾਂ ਤੁਹਾਡਾ ਹੌਸਲਾ ਜਿਨ੍ਹਾਂ ਦਾ 4 ਸਾਲ ਦਾ ਬੱਚਾ ਕਮ ਅਜ਼ ਕਮ ਇੱਕ ਵਾਰੀ ਸੋਚ ਨਾ ਉਹ ਧੀ ਕਿਆ ਕਹਿ ਰਹੀ ਹੈ ਵਿਰਾਹ ਨੂੰ ਕਹਿ ਰਹੀ ਹੈ ਮੈਨੂੰ ਪੀਣ ਵਾਸਤੇ ਪਾਣੀ ਮਿਲਦਾ ਹਾਂ ਮੈਂ ਤੇਰੀਆਂ ਕੜੀਆਂ ਠੰਡੀਆਂ ਕਰਨ ਵਾਸਤੇ ਮੈਂ ਸਜਾਦ ਮੈਂ ਤੇਰੀਆਂ ਕੜੀਆਂ ਠੰਡੀਆਂ ਕਰਨ ਵਾਸਤੇ ਹਰ ਕਿਸੇ ਦੇ ਅੱਗੇ ਹੱਥ ਜੋੜ ਕੇ ਪਾਣੀ ਮੰਗਦੀ ਹਰ ਬੀਬੀ ਤੇਰੇ ਕੋਲੋਂ ਕੋਈ ਨਾ ਕੋਈ ਸ਼ਾਇ ਮੰਗੀ ਹੈ ਮੇਰੇ ਬੱਧੇ ਹੱਥ ਦੇਖ ਮੈਂ ਆਪਣੇ ਪਿਓ ਦੇ ਸੀਨੇ 'ਤੇ ਸਮਦੀ ਹਾਂ ਅੱਜ ਕੁਝ ਮੈਂ ਮੰਗ ਸਤ ਦੇ ਆ ਦਿਨ ਮੰਗ ਮੇਰੀ ਭੈਣ ਕਿਆ ਮੰਗਣਾ ਚਾਹੁੰਦੀ ਕਿਆ ਹੋਇਆ ਜੇ ਮੈਂ ਕਰਬਲਾ ਤੋਂ ਉਜੜ ਕੇ ਆਇਆ ਹਾਂ ਤੇ ਹੁਸੈਨ ਦਾ ਪੁੱਤਰ ਹੱਥ ਜੋੜ ਕੇ ਆਦੀ ਮੇਰਾ ਬੜਾ ਦਿਲ ਹੈ ਅੱਜ ਤੂੰ ਮੈਨੂੰ ਪਿਓ ਬਣ ਕੇ ਮਿਲ ਮੈਂ ਤੈਨੂੰ ਧੀ ਬਣ ਕੇ ਮਿਲਣੀ ਆ ਤੂੰ ਮੈਨੂੰ ਪਿਓ ਬਣ ਕੇ ਮਿਲ ਮੈਂ ਤੈਨੂੰ ਧੀ ਬਣ ਕੇ ਮਿਲਣੀ ਆ ਆਖ ਸੱਜਾ ਤੂੰ ਇਹ ਬਾਜ਼ੂ ਬੁਲੰਦ ਕੀਤੇ ਨੂੰ ਰੋਕ ਕੇ ਆ ਮੇਰੀ ਉਜੜੀ ਧੀ ਸਕੀਨਾ ਪਿਓ ਸਮਝ ਕੇ ਗੱਲ ਵੱਖਰੀ ਪਾ ਕੇ ਰੋ ਕੇ ਦੀ ਬਾਬਾ ਤੇਰਾ ਕਾਤਿਲ ਮੇਰੇ ਦੁਰ ਲੈ ਓ ਬਾਬਾ ਤੇਰਾ ਕਾਤਿਲ ਮੈਂ ਕੁੱਤਮਾ ਚ ਮਰੇ ਸੱਜਾ ਜਿਹੜਾ ਬਾਬੇ ਦੇ ਸੀਨੇ ਤੇ ਸਮਦੀਆਂ ਓ ਮੇਰਾ ਬਾਬਾ ਕਹਾਣੀਆਂ ਸੁਣਦਾ ਹਾਂ ਆ ਮੇਰੀ ਧੀ ਮੈਂ ਸੁਣਨਾ ਇੱਕ ਬਾਦਸ਼ਾਹ ਠੀਕ ਹੈ ਸੱਜਾ 18 ਬਿਰਾਂ ਨੂੰ ਉਸਦਾ ਦੀ ਠੀਕ ਹੈ ਸੱਜਾ ਅੱਠ ਬਿਰਾ ਲੈ ਕੇ ਉਹ ਟੁੱਟ ਰਿਹਾ ਦੀਆਂ ਠੀਕ ਹੈ ਸੱਜਾਦ ਬਿਸਮਿਲਾ ਦੇ ਸਵਾਲ ਸਾਜੀ ਰੁਕਨ ਸਾਹਿਬ ਨੂੰ ਆਦਨ ਇੱਕ ਫਿਰਾ ਵੈਸ ਹੈ ਜਿਹੜਾ ਪੂਰੀ ਕਾਇਨਾਤ ਤੋਂ ਬਾਹਰ ਹੈ ਤੜਪ ਕੇ ਫਿਰਾ ਤੇ ਅਸੀਂ ਨੱਚਦੇ ਹੱਥ ਜੋੜ ਕੇ ਆਦੀਏ ਮੈਨੂੰ ਮੇਰੀਆਂ ਕਹਾਣੀਆਂ ਨਾ ਸੁਣਾ ਇਹ ਮੇਰੇ ਬਾਬੇ ਗਰੀਬ ਦੀ ਕਹਾਣੀ ਹੈ ਮਰਵੇ ਸਾਰਾ ਦੀ ਸਾਰੀ ਰਾਤ ਜਿਹੜੇ ਨਹੀਂ ਰੋ ਸਕੇ ਇੱਕ ਵਾਰੀ ਸੋਚਣਾ ਉਹ ਕੈਸੀ ਬੱਚੀ ਹੋ ਸੀ ਜਿਸ ਆਪਣੀ ਅੱਖਾਂ ਦੇ ਸਾਹਮਣੇ ਪਿਓ ਕੁਸਦਾ ਵੇਖਿਆ ਹੋਵੇ
ਤੇ ਹਰ ਜ਼ਰਬ ਤੇ ਕਾਤਲ ਲੱਗੇ ਹੱਥ ਜੋੜ ਕੇ ਅਦਰੀ ਨਾ ਮਾਰ ਮੈਨੂੰ ਮਾਰ ਲੈ ਇਹਦੇ ਬਚਾਉਣ ਵਾਲਾ ਰਹਿ ਕੋਈ ਨਹੀਂ ਗਿਆ ਸਾਰਾ ਦਿਨ ਸਾਰੀ ਰਾਤ ਰੋਇਆ ਸਿਪਾਹੀ ਬਗੈਰ ਆਗਾ ਕਸੇ ਜਾਦਦ ਜੀ ਲੈ ਇਮਾਮ ਦੀ ਆਵਾਜ਼ ਉਹ ਬੇਹਿਆ ਮੇਰਾ ਨਾਂ ਨਹੀਂ ਸੁਣਾਉਂਦਾ ਮੈਨੂੰ ਕੈਦੀ ਕਰਕੇ ਬੁਲਾ ਦੱਕ ਜਲਦੀ ਕਰ ਤੈਨੂੰ ਹਾਕਮ ਯਾਦ ਕੀਤਾ ਹੈ ਹੌਸਲਾ ਉਹਨਾਂ ਬੰਦਿਆਂ ਦਾ ਜਿਹੜੇ ਹਜੇ ਸੁਣਦੇ ਬੈਠੇ ਨੇ ਆ ਕਸੇ ਜਾ ਟੁਰਦੇ ਟੁਰਦੇ ਨੇ ਬੇਹਿਆ ਦੇਖ ਕੇ ਤੇ ਕੌਣ ਜਿਹੜੀ ਸਾਰਾ ਦਿਨ ਸਾਰੀ ਰਾਤ ਰੋਂਦੀ ਹੈ ਬਾਦਸ਼ਾਹ ਰਾਤ ਰੋ ਕੇ ਤੈਨੂੰ ਕੋਈ ਇੱਕ ਰੋਂਦੀ ਹੈ ਆਦਮੀ ਉਹਦਾ ਡਿਸਾ ਜੀ ਦਿਨ ਉਹਦੇ ਨਾਲ ਪੂਰੇ ਸ਼ਾਮ ਚ ਬੇਚੈਨੀ ਮਚ ਜਾਂਦੀ ਬਚਦੇ ਕਿਰਮਾ ਨੇ ਮੇਰੀ ਧੀ ਵਰਗੀ ਭੈਣ ਆਦਰਸ਼ ਨੂੰ ਵੱਖਰੀ ਕੈਦ ਮਿਲੀ ਸੀ ਵੱਖਰੀ ਕੈਦ ਦਾ ਨਾਮ ਆਇਆ ਚੁੱਪ ਕਰਕੇ ਭੈਣ ਦੇ ਸਾਹਮਣੇ ਆਇਆ ਦੇਖ ਕੇ ਕਿਤਨੀ ਵਾਰ ਆਖੇ ਬਾਬੇ ਨੂੰ ਮਰੂ ਨੀ ਕਰ ਵੱਖਰੀ ਕੈਦ ਦਾ ਹੁਕਮ ਮਿਲਿਆ ਬਿਰਾਦ ਦੇ ਸਾਹਮਣੇ ਹੱਥ ਜੋੜ ਕੇ ਆ ਗਈ ਕੈਦ ਮੈਂ ਹੋਣੇ ਰੋਂਦਾ ਤੂੰ ਵੇ ਉਹ ਮੈਨੂੰ ਚਾਹ ਵੱਖਰੀ ਕੈਦ ਚ ਲੈ ਜਾ ਬੀਬੀਆਂ ਦਾ ਸਲਾਮ ਕਰ ਲੈ ਹਾਂਜੀ ਹਰ ਬੀਬੀ ਦੇ ਸਾਹਮਣੇ ਆਈਏ ਜਿਹੜਾ ਆਲੀਆ ਸਹਿਨ ਦੇ ਸਾਹਮਣੇ ਆਈਏ ਨਿੱਕੇ ਨਿੱਕੇ ਹੱਥ ਜੋੜ ਕੇ ਰੋ ਕੇ ਆ ਵੀ ਮਖਦੂਮਾ ਲੰਬੇ ਸਫ਼ਰ ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਯਤੀਮ ਸਮਝ ਕੇ ਮਾਰ ਚੱਕ ਰਹੇ ਆ ਭਤੀਜੇ ਦੀ ਮਾਰੀ ਤੇ ਲੋ ਸਲਤਾ ਬਿਰਾਜ ਬਸ ਵੇ ਕੇ ਵੀ ਇੱਥੇ ਆ ਅੱਜ ਐਸਾ ਸੀ ਯਤੀਮੀ ਦਾ ਨਾ ਆ ਇਸ ਤੋਂ ਕਬਾਲ ਖਿਆਲ ਮੈਂ ਸਮਝਿਆ ਮੇਰੇ ਪਿਉ ਦੀ ਜਾਤ ਮੇਰਾ ਵੀਰ ਸਜਾਦ ਭੈਣ ਨੂੰ ਚਾਹੇ ਟੁਰੇ ਇਹ ਗੱਲ ਆਖਰੀ ਮੈਂ ਆਪਣੇ ਵਾਸਤੇ ਕਰਨਾ ਚਾਹ ਰਿਹਾ ਹੋ ਸਕਦਾ ਮੈਨੂੰ ਫਿਰ ਰੋਣ ਦਾ ਮੌਕਾ ਨਾ ਮਿਲੇ ਜਿਹਨੇ ਨਹੀਂ ਰੋ ਰਹੇ ਕਮ ਅਜ਼ ਕਮ ਕਰੀ ਗੱਲ ਦਿਲ ਚ ਲੈ ਜਾਣਾ ਬਹਿਣ ਨੂੰ ਚਾਹ ਕੇ ਟੋਇਆ ਪਹਿਲੀ ਕੋਠਰੀ ਦੇ ਕੇ ਦੀ ਸਜਾਦ ਅਸਗਰ ਦੇ ਦੋ ਚੋਲੇ ਭੇਜੀ ਯਾ ਰੋਂਦੀ ਰਾਸਾਂ ਯਾ ਮਰ ਜਾਸਾਂ ਤੀਸਰੀ ਕੋਠਰੀ ਦੇ ਕੇ ਦੀ ਸਜਾਦ ਮੈਨੂੰ ਆਪਣੀ ਅਜ਼ਾਨ ਸੁਣਾ ਪੰਜਵੀਂ ਕੋਠੀ ਦੇ ਕੇ ਦੀ ਸਜਾਦ ਦਾਨ ਉੱਚੀ ਸੁਣਾ ਮੈਨੂੰ ਤੇਰੀ ਦਾੜੀ ਨਹੀਂ ਪੈਂਦੀ ਸੀ ਉਹ ਜਾਈ ਤੇ ਮੇਰੇ ਨਾਲ ਤਾਂ ਕਿ ਹੁਣ ਭੈਣ ਨੂੰ ਲਾ ਸਹਿਣ ਨੂੰ ਲਾ ਸਹਿਣ ਦੇ ਦਾਮਨ ਨ ਪਿਆ ਦਾਮਨ ਛੁੜੇ ਜ਼ੰਜੀਰ ਨ ਪਿਣ ਜ਼ੰਜੀਰ ਛੁੜਾਈ ਹੱਥ ਜੋੜ ਕੇ ਆ ਦੀਏ ਵੱਲ ਨਹੀਂ ਰੋਂਦੀ ਉਹ ਸਾਹਮਣ ਪੈ ਜਾ ਸਜਾਦ ਮੈਨੂੰ ਵੇਖ ਮੈਂ ਤੇਰੀ ਭੈਣ ਦਰਵਾਜ਼ੇ ਬੰਦ ਹੋਏ ਬਜ਼ੁਰਗ ਭੈਣ ਪਰ ਜਿਵੇਂ ਪੱਖੀ ਫਿਰ ਗਏ